मैं तो एक चक्कर दिता गड्डी नूं बस मैं समझ आ गई भी ये की ਇਹ ਅਸਲ 'ਚ ਨਾ ਇਹ ਵੱਜੀ ਖੱਡੇ ਦੇ ਵਿੱਚ ਉੱਥੇ ਜੋ ਬੈਠਾ ਸੀਗਾ ਕਮ ਸੇ ਕਮ ਫੁੱਟ ਦਾ ਖੱਡਾ ਹੋਣਾ ਗੱਡੀ ਦਾ ਦਰਵਾਜ਼ਿਆਂ ਦੀ ਉਹ ਅਲਾਈਨਮੈਂਟ ਸਾਰੀ ਖਰਾਬ ਕਰਤੀ ਉਹਨੇ ਸਟੀਅਰਿੰਗ ਵੀ ਨਾ ਤੇ ਦਰਵਾਜ਼ੇ ਜਿਹੜਾ ਜਿਹੜੇ ਹੁੰਦੇ ਸੀ ਜਿਵੇਂ ਬੰਦ ਕਲਚ ਕਰਕੇ ਦਰਵਾਜ਼ੇ ਸਾਰੇ ਉਹਦੇ ਕਰਕੇ ਖਰਾਬ ਜਿਹੜੀ ਜੰਪਾਂ ਚੱਲਣ ਵਾਲੀ ਗੱਡੀ ਆ ਨਾ 50-60 ਹਜ਼ਾਰ ਜ਼ਿੰਦਗੀ ਆ ਸ਼ਾਖਾਂ ਦੀ 50-60 ਹਜ਼ਾਰ ਕਿਲੋਮੀਟਰ ਹਾਂ ਬਸ ਵੀ ਹੋਏ ਨੇ ਰੱਬਾ ਚੱਲਦਾ ਕਲਚ ਪੂਰਾ ਜ਼ੋਰ ਲਾ ਕੇ ਦਬਾਉਣਾ ਪੈਂਦਾ ਹਾਂ ਬਸ ਠੀਕ ਆ ਚਾਹੇ ਠੀਕ ਨਹੀਂ ਹੈ ਜਿਹੜਾ ਹੈ ਹੋ ਗਿਆ ਚੱਲ ਰੱਖ ਦੇ ਖੋਲੋ ਉਹਨੂੰ ਗੈਰੰਗ ਅਗਲੇ ਵੀ ਲਾਉਂਦੇ ਨੇ ਜਾਂ ਆ ਬਈ
ਜਿਹਦੇ ਨਾਲ ਗੱਲ ਕਰਦਾ ਉਹਦਾ ਕੋਈ ਮਸਲਾ ਨਹੀਂ ਜਿਹਦੇ ਨਾਲ ਗੱਲ ਕਰਾਓ ਡਾਇਰੈਕਟ ਗੱਲ ਕਰਨੀ ਹੈ ਯਾਰ ਉਹਨੂੰ ਪਤਾ ਲੱਗੇ ਕਿ ਮੈਂ ਕੰਮ ਵਾਲਾ ਬੰਦਾ ਮੈਂ ਚਲਣਾ ਨਹੀਂ ਮੇਰੇ ਤਾਂ 18 ਦੱਬ ਕੇ ਚਲਾਈ ਹੋਏਗੀ ਲਗਾ ਕੇ ਦਿੱਤੇ ਉਹ ਪਾਏ ਆ ਪਾਣੀ ਕਿਸ ਤਰ੍ਹਾਂ ਦਾ ਗਰਮ ਹੁੰਦਾ ਬੋਲਦਾ हाँ थोड़ा टेम्परेचर यानी ज़्यादा होगा जब 15,000 किलोमीटर चलेगी तो कुछ ठंडा हो जाएगा इंजन आप भी ठंडा हो जाएगा नवा इंजन डीजल गर्म होता कोई भी डीजल इंजन नवा इंजन उन वगैरह पर जाकर काम कराएंगे ना पहले ना ज़्यादा टेम्परेचर हाँ कोई और हाँ कलर डाल अच्छा एक साथ नहीं आ जाते गोली करा देगा वो पानी मार दो एक पे उन्हें चढ़ाई करना जो दो लाना दूसरा तुझे रेत मारना चढ़ाई कारण वास्ते ना औखा ही खुल गया जरा खाना लगा पहला क्या ला के आराम ना रेत छाड़ दो बस आराम में गड्डी जा रही हो कोई चक्कर नहीं यार चढ़ाई नहीं इदा है नहीं समझ आ गई लोड गड्डियां सारियां बैलेंस कर दी हाँ ये भी लोड है ये भी लोड है थोड़ा बहुत आगे तुम दूसरा लाओगे तो रेत ज्यादा देनी पड़ेगी दे दो ਹੁਣ ਇਦਾਂ ਦੀ ਚੜਾਈ ਆ ਜੇ ਮੋੜ ਵੀ ਆ ਜਾਣਾ ਤਾਂ ਫੇਰ ਉੱਤੇ ਫੇਰ ਚੜਾਈ ਹੋਣੀ ਉੱਤੇ यानी आज एकदम गड्डी जा रही है अगे मोड़ आ गया अगे फिर होर मैं डर गया ना बहुत सारी आप वाली बड़ी लंबी चढ़ाई है अच्छा ये तो हीनो वाला इंजन ਇਹਨੂੰ ਹੁਣ ਮੈਂ ਹੁਣ ਚਾਰੇ ਨਾਲ ਮੇਰੇ ਦਪਾ ਲਾਉਂਦਾ ਫਿਰ ਉਹ ਕਹਿ ਨਹੀਂ ਪਾਈ ਹੈ ਹੀਨੋ ਵਾਲਿਆਂ ਕੋ ਪੁੱਛੇ ਕੀ ਕਰਨਾ ਚੜਾਈ ਚਾੜ ਕੇ ਅੱਧਾ ਘੰਟਾ ਬੰਦ ਨਹੀਂ ਕਰਦੇ ਗੱਡੀ चलो सीधा जो होटल में रोटी खाने आ रहा गाड़ी स्टार्ट करी ये बंद करता वा ये कहता 15 मिनट बाद कहते 15 मिनट बाद बंद कर मैं बस ठीक है मैं तेरा नवा इंजन है ये 15 मिनट बाद बंद करेगा कुछ गल्लां जानी डीजल गड्डी ਨਾਲ ਮੈਚ ਹੋ ਕੇ ਲੋਡ ਲਾਉਣ ਵਾਸਤੇ ਮੈਚ ਹੁਣ ਕੁਛ ਨਾ ਕੁਛ ਮੈਚ ਹੋਇਆ ਪਿਆ ਕਿਉਂਕਿ ਉਹਨਾਂ ਟੈਂਪਰੇਚਰ ਜ਼ਿਆਦਾ ਨਹੀਂ ਹੋਣ ਦਿੱਤਾ ਜਾਂ ਟੈਂਪਰੇਚਰ ਜ਼ਿਆਦਾ ਵੱਲ ਨੂੰ ਜਾਂਦਾ ਆ ਤੇ ਉਹ ਗੱਡੀ ਥਰੋ ਕਰਦਾ ਜਾਂ ਇੱਥੇ ਬੰਦ ਕਰ ਲਈਏ ਸਭ ਕੁਝ ਜੀ ਆ ਰਹੀ ਹੈ ਬੰਦ ਕਰ ਲਈਏ ਜਿਹੜੀਆਂ ਮੈਂ ਲੋਡ ਕਰੀਆਂ ਨਾ मैं जो किया ना हूँ गैस कर ये सारी वीडियो ला मैं ਸਾਰੇ ਹਰਾਮ ਦੇ ਪੂਰੇ ਮਕਾਨ ਹੈਗਾ ਇੰਜੀਨੀਅਰ ਦਾ ਪਤਾ ਹੈ ਕਿ ਆਪ ਨੂੰ ਜਲਦੀ ਚਲਾਉਣ ਵਾਲਾ ਬੰਦਾ ਹੁੰਦਾ ਨਾ ਹਾਂ ਉਹ ਤਾਂ ਹੁਣ ਇੰਜਨ ਦਾ ਵੀ ਬਣਾਇਆ ਸੀ ਬਿਆਨ ਹੁੰਦਾ
ਕਾਰ ਚੱਲ ਗਈ ਹੋਏਗੀ ਕਰ ਲਓ ਦੋ ਤਿੰਨ ਉਹਦੀਆਂ ਸਰਵਿਸਾਂ ਦੀਆਂ ਹੋਣਗੀਆਂ ਥੋੜੇ ਸਾਡੇ ਹਿਸਾਬ ਨਾਲ ਹੋਈ ਜਾਂਦੀ ਕਿਸ ਕਾਬਲ ਉਥੋਂ ਕੈਮਰਾਮੈਨ ਆ ਜਾਂਦਾ ਕੈਮਰਾਮੈਨ ਉਹ ਟਾਪ ਦਾ ਕੈਮਰਾ ਹੋਰ ਕਸ 7 ਘੰਟੇ ਜੀ ਇਹ ਰੋਣ ਚੱਲ ਗਿਆ ਉੱਥੇ ਕਿਹੜੀ ਜਗ੍ਹਾ 40 ਦਾ ਨਾਮ ਦੇ ਫੈਮਿਲੀ ਅਸੀਂ 60-70 ਚਲਾਇਆ 60-70 ਚਲਾ ਕੇ ਇਲੈਕਟ੍ਰੀਸ਼ੀਅਨ ਲੱਗਿਆ ਸੀ ਨਾ ਸਾਡਾ ਇਲੈਕਟ੍ਰੀਸ਼ੀਅਨ ਸੀ ਗੈਰ ਬਣਾ ਕੇ ਗਿਆ ਉਹ ਕਹਿੰਦਾ ਮੇਰੇ ਉਸਤਾਦ ਦਾ ਵੱਡਾ ਪੁੱਤ ਆ ਜਿਸ ਕੋ ਪੂਰੀ ਕਾਪੀ ਸੀ ਯਾਨੀ ਐਕਸਪਰਟ ਬੰਦਾ ਬਸ ਬਾਤ ਆ ਗਈ ਇੱਕ ਤਾਰ ਬਾਡੀ ਨਾਲ ਕਰਦੀ ਸੀ ਬਸ ਇਹਦੀ ਗੱਡੀ ਆ ਨਾ ਇੱਕ ਤਾਰ ਬਾਡੀ ਨਾਲ ਕਰਦੀ ਸੀ ਕੰਮ ਬੱਸੀ ਸਮਝ ਆ ਗਈ ਨਾਲੇ ਬੰਦਾ ਫਸਿਆ ਹੁੰਦਾ ਨਾ ਤੇ ਦੂਸਰੇ ਬੰਦੇ ਨੂੰ ਇੰਨਾ ਨਹੀਂ ਹੁੰਦਾ ਇਹਦਾ ਤੁਸੀਂ ਪਤਾ ਨਹੀਂ ਸਾਬੜ ਵਾਲੀ ਕੰਮ ਨਹੀਂ ਇੰਨਾ ਭੁੱਲਣਾ ਬੰਦਾ ਪਹਿਲੇ ਕਰੇ ਗੱਲਾਂ ਨੂੰ ਪਤਾ ਨਹੀਂ ਤੁਹਾਨੂੰ ਗੱਡੀ ਨਵੀਂ ਲਈ ਬਣਵਾ ਕੇ ਦੁਨੀਆ ਭਰ ਦੀ ਕੋਈ ਆਇਲਾ ਵੀ ਸਪਲਾਈ ਡਨ ਮੇਰੇ ਮੋਟਰ ਤੇ ਸਾਬੜ ਬਣਾਈ ਮੇਰਾ ਤੇ ਕਿਤੇ ਸਾਬੜ ਆ ਰਹੀ ਹੈ ਨਾਮ ਕੇ ਸਾਬੜ ਕਰ ਲਿਓ ਸਾਬੜ ਬਾਹਰ ਕਰ ਮੈਂ ਕਹਿੰਦਾ ਕਰਨਾ ਹੁੰਦਾ ਵੱਡੇ ਵੱਡੇ ਬੋਲ ਲਿਆ ਚੱਲ यार तू फिर उधर आ जाना मेरा ये साथ ਦਿਖਾਇਆ ਮੈਂ ਕਰ ਰਹਾ ਮੈਂ ਚੱਲ ਯਾਰ ਇਧਰ ਉਹਨੂੰ ਨਹੀਂ ਆਪਾਂ ਕੋਈ ਗੱਲ ਨਹੀਂ ਸੁਣਾ ਜੀ ਆ ਜਬ ਜਾਈਏ 90% ਮਕਾਨ ਦਾ ਚੱਲਦਾ ਹੀ ਨਹੀਂ ਪਤਾ ਛੋਟੀ ਉਹਨੂੰ ਗ੍ਰੈਂਡਰ ਨਾਲ ਨੁਕਸਾਨ ਕਰ ਕਦੀ ਦੋਨੋਂ ਵਾਲਿਆਂ ਨੂੰ ਆਪਣੀ ਜਗ੍ਹਾ ਤੇ ਰੱਖਦੇ ਇਹਨਾਂ ਨੇ ਫੇਰ ਮੋੜ 10 ਮਿੰਟ ਕਰਾ ਦਿੱਤਾ ਟੁੱਟਣ ਲੱਗ ਪਈ ਮੈਂ ਕਿਹਾ ਯਾਰ ਉਹ ਕਹਿੰਦਾ ਮੈਨੂੰ ਪਤਾ ਹੀ ਆ
हैंड ब्रेक बंद करने लगा बैरिंग चेक कर देना अब पुश पार्ट ਕਾਫੀ ਹੈ ਇਧਰ ਨਹੀਂ ਬਾਬਤ ਲੈਂਦਾ ਇਧਰੋਂ ਤਾਂ ਬੰਦਾ ਚਲੋ ਹੋ ਗਿਆ ਇਧਰੋਂ ਨਹੀਂ ਇਦਾਂ ਵੀ ਤਾਂ ਹੋ ਸਕਦਾ ਨਾ ਜਿੱਧਰ ਆਪਾਂ ਜਿਹੜੀ ਚੀਜ਼ ਬਣਾਈਏ ਉਹਦੇ ਵਿੱਚ ਇੱਕ ਸਟੋਰ ਵੀ ਨਾਲ ਬਣਾ ਲਈਏ ਇਹ ਇਦਾਂ ਹੋਵੇ ਨਹੀਂ ਕੰਮ ਕਰ ਨਹੀਂ ਨਹੀਂ ਉਹ ਇੰਨੀ ਦੂਰ ਹੀ ਨਹੀਂ ਲੈਂਦਾ ਯਾਰ ਜਾਂ ਆਪਾਂ ਇੱਕ ਹੋਰ ਕੰਮ ਕਰੀਏ ਜਿਵੇਂ ਆਹ नीबल उसे रखना भी चाहिए होगा यार वैसे ही आ जाता है ऐसे आ जाती ये तो लैंड चार्ज करा करूँगा गैस बोर्ड है यार खुद का की रख ਅਸੀਂ ਤੈਨੂੰ ਪੂਰਾ ਦਿੰਦੇ ਆ ਤੂੰ ਕੱਟ ਕੁੱਟ ਨਹੀਂ ਛੋਟਾ ਛੋਟਾ ਕਰਦੇ पूरे दिन जब पहले आके ਕਹਿੰਦਾ ਠੀਕ ਹੈ ਯਾਦ ਰੱਖਿਆ ਯਾਦ ਰੱਖਿਆ ਕਿੰਨੀ ਘੜੀ ਦਾ ਮੈਂ ਪਾ ਦਿੰਦੇ ਆ ਜੀ ਉਹ ਦੇਖ ਜਾ ਲਿਆ ਤੂੰ ਕੱਟ ਕੇ ਤੇ ਬਾਂਗ ਬਣ ਕੇ ਪੇਚਕਸ ਮਾਰੋ ਇਹਦੇ ਵਿੱਚ ਰੰਗ ਹੁੰਦਾ ਉਹ ਕੱਢੋਗੇ ਤੇ ਆ ਨਿਕਲਣਾ ਜਾਈ ਤਾਂ 2-4 ਵਾਰੀ ਖਿੱਚਣ ਉਹਦੇ ਇੱਧਰ ਲਿਆ ਸਾਨੂੰ ਤੇ ਇੱਧਰ ਲਿਆ ਸਾਨੂੰ ਥੋੜਾ ਦੇ ਥੋੜੀ ਦੇ ਥੋੜਾ ਜਾਂਦਾ ਫੇ ਕਰ ਕੋਈ यार रिंग निकलेगा इसका सही पड़ेगा
ਕਰਿਆ ਕਰੂੰਗਾ ਕੰਮ ਕਰਦਾ ਬਾਬਾ ਜੀ ਜਿਵੇਂ ਉਹ ਆਉਂਦਾ ਨਾ ਆਂਦਾ ਆਈਓ ਥੋੜਾ ਜਿਹਾ ਪੇਪਰ ਕਰਕੇ ਨਾ ਨਿਸ਼ਾਨ ਦੀ ਉਹ ਪਾਇਆ ਸੀ ਨਿਸ਼ਾਨ ਯਾਰ ਇੱਥੇ ਆਪਾਂ ਜੰਪਰ ਆਣ ਲਿਆਉਨੇ ਜਿਹੜਾ ਉਧਰ ਤੋਂ ਪੀਸ ਬਚਾਇਆ ਜੰਪਰ ਆਣ ਦਾ ਪੀਸ ਨਹੀਂ ਲਿਆ ਕੇ ਦਿੱਤਾ ਸੀ ਉਹ ਵੀ ਬਣ ਗਏ ਆਹ ਦੇਖ ਇਹਨੂੰ ਸਿੱਧਾ ਕਰਕੇ ਉਸਤਾ ਸਹੀ ਗੱਜ ਬਣਾਈ ਦਰ बाहर वाला चावा बाहर वाला ना चार्जर चावा चावा राउंड कर दिया ਠੰਡਾ ਕਰ ਦਿਓ पंप थले ला लीजिए बस ला के दो रात ਜਦੋਂ ਤੇਲ ਆਪਾਂ ਥੱਲੇ ਬੋਤਲ ਲਾਤੀ ਕਿ ਨਹੀਂ ਇਹੀ ਪੰਪ ਆਪਾਂ ਥੱਲੇ ਉਤਾਰ ਕੇ ਲਾ ਕਿਹੜਾ ਬੈਰਿੰਗ ਆ ਉਹਦੇ ਵਿੱਚ ਮਾਰਨਾ ਗਰੰਡ पत्थर ले जा पत्थर ਤਾਂ ਪੱਥਰ ਦੇ ਕਟਾਈ ਵਾਲਾ ਓਏ ਕਾਕਾ ਓਏ
ਗੜੀ ਤੇ ਨਹੀਂ ਦੇ ਸ਼ਰਾਰਤ ਦੇ ਗੜੀ ਸ਼ਰਾਰਤ ਕਟਾਈ ਵਾਲਾ ਪੱਥਰ ਪਰਲੇ ਪਾਸੇ ਖੋਲ ਲਾ ਕਿ ਤੂੰ ਵੀ ਇਹ ਸਾਈਡ ਖੋਲ ਨਹੀਂ ਲਾਜ਼ਮੀ ਬੰਦਾ ਬੰਦਾ ਬੰਦੇ ਫੜ ਕੇ ਰੱਖੀ ਓਏ ਅਮਰਾਨ ਦਾ ਬਤਾ ਦੱਸ ਨਾ ਦੇਖੋ ਆ ਗਿਆ ਕਟਾਈ ਵਾਲਾ ਹੈ ਨਹੀਂ ਪੱਥਰ ਆਪਣੇ ਕੋਲ ਓਕੇ ਹੁਣ ਪੱਥਰ ਤੇ ਹੈਗੇ ਸੀਗੇ ਆਪਾਂ ਰੱਖੇ ਨਹੀਂ ਉਹਦੇ ਕਿਉਂ ਲਿਆ ਜਲਦੀ ਰਗੜਨਾ ਤੇ ਹੁਣ ਆਰਾਮ ਨਾਲ ਨਿਕਲ ਜਰਾ ਰਗੜ ਕੇ Antowo.
ਟਾਇਰ ਦੋਵੇਂ ਓਕੇ ਕਰ ਲਾ ਨਾ ਸਮਝ ਆ ਗਿਆ ਚਾਰੇ ਹੀ ਖੋਲ ਕੇ ਨਾ ਉਹਨਾਂ ਜਿਹੜੇ ਦੋ ਰੰਗ ਬਿਲਕੁਲ 100% ਆ ਹੋ ਕੇ ਗੱਲ ਬੈਲੈਂਸ ਵਾਲੇ ਗੋਲੀ ਇੱਕ ਵਾਰ ਮੈਂ ਤਾਂ ਸ਼ੁਰੂ ਹੁੰਦਾ ਉਹ ਮੈਨੂੰ ਪਤਾ ਹੈ ਕਿ ਮਾਡਲ ਦੀ ਇੱਧਰ ਆਇਆ
ਬਣਾਈਏ ਤਾਂ ਲੋਕ ਬਦਲ ਦਿੰਦੇ स्प्रिंग बस ਪਹਿਲਾਂ ਆਪਾਂ ਦੇਖਾਂਗੇ ਉਹ ਇੰਨੀ ਜਲਦੀ ਹੋਣਾ ਨਹੀਂ ਚਾਹੀਦਾ ਨਹੀਂ ਚਾਹੀਦਾ होता ਖੱਟ ਪਰ 1000 ਕਿਲੋਮੀਟਰ ਤੱਕ ਦੁਨੀਆ ਪਰ ਜਿੱਦਾਂ ਪਾਣੀ ਨੂੰ ਕਰਨਾ ਨਹੀਂ ਚਾਹੀਦਾ थोड़ी होड़ पड़ी ਲੱਖ ਦੇ ਜਾ ਕੇ ਸਭ ਕੁਝ ਬਦਲਣਾ ਪੈਂਦਾ ਜੋ ਆਪਾਂ ਕਰ ਰਹੇ ਹਾਂ ਕਿਲੋਮੀਟਰ ਲਗਭਗ ਗੱਡੀ ਲਾ ਰਹੀ ਹੈ ਨਾ ਦੁਬਾਰਾ ਆਏਗਾ ਕਈ ਉਹਦਾ ਹੋ ਜਾਏਗਾ ਤਾਂ ਮਰੀ ਜਾ ਕਦੀ ਚਲਾਉਣਾ ਚਾਹਾਂ ਵੀ ਕਹਿੰਦੀਆਂ ਆਂਦਾ लूँगा ਹੁਣ ਇਹਦੀ ਅਗਲੀ ਵਾਰੀ ਰਿਕਾਰਡ ਹੈ ਚੱਲ ਚੱਲ पति जो आप सामने कर रहे हैं तो काम करें खोल के देखो ਇਹਨੂੰ ਕੀ ਆ ਜਾਂ ਤੂੰ ਪੰਗੀ ਦਾ ਪਤਾ ਕਰ ਸਕਦੇ ਹਾਂ ਤੇ ਬਣੀ ਇਹ ਲੈ ਕੇ बस ये टेढ़ा है ये चेंज होगा ये इसका ये हब चेंज होगा इसका चलो
बोलो जी ये प्लास्टिक बना उल्टी पै गई हो सकती कमा हाँ उधर चले जाओ बेटा उधर चले जाओ उधर चले जाओ चल भाई शुरू कर दे एक मिनट बस चल अभी तक ठीक है तो मैं बस चल थोड़ा खोला कर थोड़ा खोला कर चल बेटा उधर चली जाओ उधर चल बस स्पीकर भी करना है हाँ फौजी चलो पाओ कितनी देती हैं 24 पाओ चल बस दब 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 बस चल बस चल बस ये पुराने भी दिखाओ पुराना चल बस बस कर ला ना स्टिकर ला के देना अब तो रेमर मार दे फड़ के रेमर फाड़ा पे
थोड़ी ग्रेस। एक छोटा बैरंग पे चल बस। तवा दे। तेल वाली मार दो सही है कोई मसला। चल सीधा दे। बस क्या लिया काबले के भी बराबर। ओ मियाँ हो गया वीडियो ठीक हो गया उसे स्टार्ट करेंगे।
हथौड़ी हथौड़ी पर ਕਮਾਲ ਦਾ ਕਮਾਲ ਕਮਾਲ ਤੋਂ ਬਸ ਅੱਗੇ ਕਮਾ ਬਸ ਟੈਬਰ ਕੋਲ ਸਹੀ ਹੈ ਟੈਬਰ ਲਾ ਦੋ ਉਹ ਜਾਨਣਾ ਆਪਾਂ ਹਾਂ ਜਾਨਣਾ ਆਪਾਂ ਚਾਦਰ ਕਿਨੇ ਗਏ ਜੀ ਹੋਈਆਂ ਵੀਡੀਓ ਬਣਾਈ ਆਉਂਦੀ ਰਹੀ ਓਏ यार फ्री नट किधे था वो यहाँ पे लगा ਕੀ ਆਏਗੀ ਵੱਜੀ ਪਈ ਗੱਡੀ ਆ ਸਾਈਡ ਤੇ ਖੜਾ ਕੇ ਆਰਾਮ ਨਾਲ ਮੋਟਰਸਾਈਕਲ ਤੋਂ ਉਧਰ ਚੜ ਇੱਕ ਦੇ ਕੋਈ ਟਾਮੀ मेरा रोशन ध्यान सही करें कई सर करने साइड सीधी का आगे साइड में सीधी का नहीं भाई पास रोटी बन